मैंने फातिमा सो के उठ के ही है, और अभी मैं जा रही हूँ उस्मान के साथ बाज़ार। बाज़ार से वापस आकर तो हम लोग आगे सीधा घर को निकल जाएंगे। वहाँ से मैंने थर्मास लेना है एक, अब्बास ने बोला था, उन्होंने पैसे दिए थे, एक थर्मास लेना है तो वो एक दो चीज़ें लेनी है। अगर पसंद आए तो लूँगी, वरना शायद हो भी सकता है ना लूँ। आप लोगों के साथ शेयर करूँगी, अगर अच्छी लगी तो लूँगी। लेनी है मैंने दो चार चीज़ें। उस्मान आ जाए यार यहाँ पे आके, फिर उस यहाँ पे थोड़ा बाज़ार जो है ना हमसे थोड़ा ही दूर है, फिर जल्दी वापस आ जाते हैं। तो अम्मी जी अनाया फातिमा को वापस घर पे रख लेती हैं, तो इस वजह से पापा पता नहीं लड़कियों की तरह इसके फैशन ख़त्म नहीं होते। टोरिया हाँ जी नहीं, जल्दी वापस आ जाना, मौसम दोबारा से ख़राब हो रहा है कपड़े अम्मी जी ने। तो मैंने बोला भी था कि आप रहने दे, नहीं उस्मान भाई के कपड़े धुल चुके हैं। चल टोर, मास्क ले आई अपना है, चल। सबसे बड़ी बात थी मैंने इस दरबार शरीफ पे आना था। अस्सलाम वालेकुम रहमतुल्लाहि व बरकातुहु। इस दरबार पे मैंने आना था, स्पेशली इस दरबार पे। अल्लाह पाक पाया ना शुरू हुआ। यहाँ पे कोई बोल रही है ये दरबार। अस्सलाम वालेकुम, उधर जी हम इस दरबार शरीफ पे आए थे। यहाँ पे लोग जो है ना ये दीवा बाल के जाते हैं, जला के जाते हैं। देखिए थर्मास और कोई ले, लेके जाना मैंने। उस्मान आवे किडे प्यारे ने थर्मास ते आवे। आ टोकरियां किडियां प्यारियां ने, टोकरियां भी लेनियां फ्रूट रखने वास्ते ना। आ वालियां पुछदियां किन्ने किन्ने दियां नहीं नहीं है एवें दस, एवें दस ब्लैक कलर दे ਛਾਣੀ ਪੁੱਛਣਾ ਛਾਣੀ ਕਾਹੀ ਵਾਸਤੇ ਇਹ ਵਾਲੀ ਆ ਲਵੋ ਇਹ 1800 ਰੁਪਏ ਦਾ ਭਾਈ ਇਹ ਛਾਣੀ ਇਹ ਕਿਸ ਕੰਮ ਲਈ ਕਿਹੜੇ ਵਾਲੀ ਇਹ ਵਾਲੀ ਛਾਣੀ ਕਿਸ ਕੰਮ ਲਈ ਆ ਗਈ ਇਹ ਨਾ ਸੇਵੀਆਂ ਵਾਲੀ ਸਬਜ਼ੀ ਧੋਣ ਵਾਲੀ ਕੋਸ਼ਣ ਵਗੈਰਾ ਜੋ ਮਰਦੀ ਇਸਤੇਮਾਲ ਕਰ ਇਹ ਕਿੰਨੇ ਦੀ ਤੇ ਸਾਈਜ਼ ਇਹਦੇ ਛੋਟੇ ਵੀ ਹੈਗੇ ਨੇ ਆ ਛੋਟੇ ਸਾਈਜ਼ ਵੀ ਹੈਗੇ ਉਹ ਸਿੱਧਾ 5000 ਦਾ ਹੈ 1100 ਰੁਪਏ ਦਾ ਉਹ ਹੈਗਾ ਵਾ 1200 ਰੁਪਏ ਦਾ ਕਲਰ ਹੈ ਨਹੀਂ ਦੋ ਕਲਰ ਤਾਂ ਬਹੁਤ ਦੇ ਬਲੈਕ ਕਲਰ ਹੈ ਇਸ ਤਰ੍ਹਾਂ ਦਾ ਉਹਦੇ ਵਿੱਚ ਨਾ ਦੋ ਹੀ ਕਲਰ ਪਏ ਆ ਇਹਦੇ ਛੇ ਬਲੈਕ ਕਲਰ ਬਲੈਕ ठीक है
ਇਹ ਚਮਚ ਰੱਖਣ ਵਾਸਤੇ ਲੈ ਪਸੰਦੇ ਇਹਦਾ ਕੀ ਰੇਟ 1800 ਸਾਡੇ ਵਾਸਤੇ ਸਾਡੇ 21 ਇਤਨੇ ਸਾਰੇ ਤੇਰੇ ਮੌਸਮ ਅਸਮਾਨੋ ਖੈਰ ਨਹੀਂ ਭਾਈ ਉਹ ਵੀ ਦੋਵੇਂ ਦਿਖਾਓ ਹਾਂ ਬੜਾ ਵੀ ਦਿਖਾਓ ਛੋਟਾ ਵੀ ਦਿਖਾਓ ਆਹ ਸੋਹਣੀ ਲੱਗਦੀ ਇਹਦੇ ਚਾਵਲ ਵੀ ਠੀਕ ਨੇ ਸਾਲਣ ਵੀ ਠੀਕ ਹੈ ਆਹ ਜ਼ਿਆਦਾ ਬੜੀ ਇਹ ਭਾਈ ਇਹਨਾਂ ਦਾ ਕੀ ਰੇਟ ਹੈ ਇਹ ਤੇ ਗਿਫਟ ਦੇ ਸ਼ਾਨੀ ਇੱਕ ਦੀ ਆਹੋ ਭਾਜੀ ਕੀ ਰੇਟ ਹੈ ਇਹਦਾ ਉਹ ਹੈਗਾ ਵਾ 200 ਰੁਪਏ ਦਾ 230 ਰੁਪਏ ਦਾ ਇੱਕ ਮੈਂ ਤਾਂ ਕਿਸੇ ਨੂੰ ਗਿਫਟ ਲੈ ਕੇ ਜਾਣੀ ਹੈ ਕਿਹੜੀ ਚੀਜ਼ ਹੈ ਗਿਫਟ ਕਿਸ ਚੀਜ਼ ਦਾ ਹੁੰਦਾ ਹੈ ਨਹੀਂ ਭਾਈ ਮੇਰੀ ਗੱਲ ਸੁਣੋ ਨਾ ਆ ਇੱਕ ਵਾਲੀ ਚੀਜ਼ 100 ਰੁਪਏ ਦੀ ਹੋਈ ਖੜੀ ਕਿ ਉੱਥੇ ਕਿੱਥੋਂ ਆ ਗਿਆ ਹੁਣ ਤਾਂ ਪੌਣੀ ਜਿਹੜੀ ਹੈ ਕਿ 30 ਰੁਪਏ ਦੀ ਹੁਣ 120 ਦੀ ਹੋਈ ਖੜੀ ਆ ਇੱਕ ਇੱਕ ਪੀਸ ਇੱਕ ਪੀਸ 200 ਦਾ 230 ਰੁਪਏ ਦਾ ਉਹ ਨਹੀਂ ਨਹੀਂ ਭਾਈ ਇਤਨਾ ਭਾਈ ਇਹਦੀ ਕੀ ਪ੍ਰਾਈਸ ਹੈ ਇਹ ਜਿਹੜਾ 2500 ਰੁਪਏ ਨਾਰਮਲ ਵੀ ਹੈ ਅੱਛਾ ਬਸ 4 ਰੁਪਏ ਤੇ ਪਾਉਣ ਵਾਸਤੇ ਨਾਰਮਲ ਦਾ ਹਾਂਜੀ ਨਾਰਮਲ ਦਾ ਇਹਦੀ ਕਿੰਨੀ ਪ੍ਰਾਈਸ ਹੈ ਇਹ 2500 ਦਾ ਇਹ ਹੈ ਇਰਾਨੀ ਜੇ ਤੇ ਥੋੜਾ ਜਿਹਾ ਨਾ ਭਾਰੇ ਸਟਾਫ ਦੇ ਵਿੱਚ ਆਉਂਦਾ ਹੋਇਆ 2700 ਦਾ ਕੋਲਟਾ ਦਾ ਕੋਣ ਹੋਇਆ ਖਤਮ ਜਦਾ ਚੁਕਾਸ਼ੀ ਨਾਲ ਵੱਧ ਗਿਆ ਨਹੀਂ ਹੈ ਨਹੀਂ ਉਹਦੇ ਜਿਹਨਾਂ ਬੈੱਡ ਵਾਲਾ ਪਿਆ ਮੇਰੇ ਕੋਲ ਇੱਕ ਦੋ ਚੀਜ਼ 4 ਰੁਪਏ ਵਾਲਾ ਜਿਹੜਾ ਹੋਣੀ ਹੈ ਬਾਜੀ ਮੇਰਾ ਤੁਹਾਡੇ ਕੋਲ ਆਈ ਸੀ ਕਿੰਨੀ ਸੀ ਨਹੀਂ ਨਹੀਂ ਉਹ ਬਾਈ ਅਦਰੀਸ ਕੋਲ ਗਏ ਸਨ ਇਹਨੇ ਕੀ ਪ੍ਰਾਈਸ ਹੈ ਇਹ ਜਿਹੜਾ ਤੁਹਾਨੂੰ ਮਿਲੇਗਾ 900 ਰੁਪਏ ਚਾਰ ਪੰਜ ਚ ਪੂਰਾ ਆ ਜਾਏਗਾ ਮੈਗੇ ਬਾਈ ਚੋ ਕਜ਼ਮ ਤੋਂ ਲੈ ਗਈਆਂ ਕਾਟਨ ਦੀ ਉਹਦੀ ਮਾਇਆ ਉਤਰ ਜਾਂਦੀ ਹੈ ਤੇ ਉਹ ਸਾਰੀ ਇਕੱਠੀ ਹੋ ਜਾਂਦੀ ਹੋਵੇ ਗਰਮੀਆਂ ਵਾਲੀ ਦੱਸਣਾ ਇਹਦੇ ਥੱਲੇ ਥੋੜ੍ਹਾ ਜਿਹਾ ਨਾ ਫੋਮ ਲੱਗਿਆ ਹੋਇਆ ਹਿੱਲੇਗੀ
ਇਹ ਇਹਦੀ ਕੀ ਪ੍ਰਾਈਸ ਹੈ? ਇਹ ਭਾਈ ਜਦੋਂ ਉਤਰ ਜਾਂਦੀ ਹੈ ਨਾ ਦੂਸਰੀ ਮਾਇਆ ਉਤਰ ਜਾਂਦੀ ਹੈ ਤੇ ਇਕੱਠੀ ਹੋ ਜਾਂਦੀ ਵੇਖਿਆ ਨਾ ਜਦੋਂ ਮੈਂ ਲੈ ਕੇ ਸੀ ਉਹ ਵੀ ਐਵੇਂ ਸੀ ਆਕੜੀ ਤੇ ਜਦੋਂ ਇਹਦੀ ਮਾਇਆ ਉਤਰ ਜਾਂਦੀ ਹੈ ਤੇ ਇਹ ਕੇਸ ਮੈਂ ਰੈਡ ਕਲਰ ਹੈ ਨਾ ਕੋਲ ਬਾਈ ਬਸ ਠੀਕ ਹੈ ਠੀਕ ਹੈ ਰਹਿਣ ਦੇ ਕੋਈ ਨਹੀਂ ਯਾਰ ਦੇਖ ਲੈ ਬੈਠ ਦੇ ਫਿਰ ਆ ਠੀਕ ਹੈ ਮੈਂ ਕਿ ਇਤਨੇ ਪਿਆਰੇ ਫਿਲਟਰ ਨੇ ਤੇ ਨਾ ਫਤ ਮੈਂ ਫਿਲਟਰ ਪਿੰਦੀ ਨਹੀਂ ਹਾਂ ਬਾਈ ਫੇਸ ਫਿਲਟਰ ਲੈ ਜਿਸ ਤਰ੍ਹਾਂ ਮੈਂ ਪਹਿਲੇ ਲੈ ਗਈ ਹਾਂ ਇਹਦੇ ਵਿੱਚ ਪੀ ਵਿੱਚ ਯਾਰ ਫੇਸ ਦੇ ਨਾਲ ਕਰਦਾ ਪੱਕਾ ਮੱਠਾ ਹੀ ਕੋਈ ਨਹੀਂ ਇਹਨੂੰ ਮੈਂ ਡੱਕਿਆ ਮੈਂ ਕਿਹਾ ਰਹਿਣ ਦੇ ਰਹਿਣ ਇਹ ਤੂੰ ਮਾਣੀ ਵਾਸਤੇ ਲੈ ਕੇ ਚੱਲ ਚੱਲ ਇਹ ਤੂੰ ਮਾਣੀ ਵਾਸਤੇ ਲੈ ਜਾਣਾ ਮੇਰੀ ਟੀ ਵਾਸਤੇ ਨਹੀਂ ਤੂੰ ਰਹਿਣ ਦੇ ਖਾਂਦੀ ਹੈ ਖਾਂਦੀ ਹੈ ਇਹ ਕੀ ਹੈ ਮੱਛਰੀ ਕਿਉਂ ਹੈ ਅੱਜ ਕਰਨੀ ਹੈ ਵੇਖਣਾ ਮੂੰਹ ਗੰਦਾ ਰਾਲਾ ਪੀ ਬਣਦੀ ਹੈ ਗੰਦੀ ਫਤਮਾ ਗੰਦੀ ਮਿੱਟੀ ਇੱਥੇ ਬਸ ਇੱਥੇ ਦੂਰ ਗਏ ਇੱਥੇ ਮੋਟੇ
ਐਡੀ ਤੂੰ ਆਪ ਹੀ ਜਿੱਡਾ ਥਰਮਾਸ ਹੈ ਅੱਛਾ ਜੀ ਆਪਣੇ ਬਹੁਤ ਸਾਰਾ ਖਿਆਲ ਰੱਖਿਆ ਜੀ ਦੁਆਵਾਂ ਯਾਦ ਰੱਖਿਆ ਜੀ।